जिहड़ा पहला हो गया है उसके बारे तो मैं बहुत कुछ नहीं कह सकता। मैं तो यह कहना भी मैनू लगता भी जी परेड शब्द की गलत आ जी कॉल ही सी ये कितने कितने गलत थी। तो जिमें जिमें आगुआ के उत्ते सेंटर का दबाव बढ़ता गया तो कुछ आगुआ ने झाल ना झलते हुए अपनी वो जी परेड वाला सीगा उन्होंने फार्मूला उन्होंने चेंज करने की कोशिश की। ढाई महीने साढ़े ट्रैक्टर के गीत चलते रहने दिल्ली की हिक्कते चढ़ना दिल्ली का यदा मतलब अभी सब फेक साडे गाने सारे झूठे सन। जिहड़ी उस स्टेट की सरकार सी सेंटर गवर्नमेंट जिहड़ी आ उहदे ते किसान आगुआ दे दोनों ने भरोसे योग्यता जिहड़ी आ उह अपनी गवाली आ। जिहड़ा केसरी निशान साहब है साडे गुरद्वारा साहब विच झूलदा और जिहड़ा फतेह दिवस है उह हर साल लाया जांदा और जदों करोना दे विच लंगर चलदे सीगे जिहड़े उत्थों दे लोक जिहड़े अज कह रहे ने भी ये गलत है केसरी निशान है ये लाना गलत है। स्काई न्यूज़ वेख रहे सारे दर्शकों का मैं किरण वशिष्ठ स्वागत करता। जेकर गल की जाए कि कांग्रेस सरकार ने जो मते पास किए वह कैंसल किए केंद्र सरकार वालों उस तो बाद जो किसानी संघर्ष है वादे वादे दिल्ली बॉर्डर तक पहुँचा तो किसानी संघर्ष जोड़ा हैगा हूँ पूरे शिखर से सगा 26 जनवरी जो कुछ होया उस तो बाद अखबारों दी टीवी चैनलों की सुर्खियां बनिया दीप सिद्धू बारे किसान की चाहते हैं उसके बारे की सोच रखते हैं वो तुम किसानी स्टेजा उपर तो सुन चुके हो जो संघर्ष के स्टेजा ने वो तो सुन चुके हो जथेबंदियां उन्होंने बारे बोल रही ने लखे चढ़ाने बारे बोल रही ने दीप सिद्धू बारे बोल रही लेकिन जोड़ा यूथ है वह की चाहता है की सोच है ये वाल भी ध्यान देने की लड़ हैगी है। साफ तौर के उपर 26 जनवरी जो ट्रैक्टर परेड निकली वो हरेक किसान के मन के उत्साह से वह चाह से जिन्हों देख के लगता सीगा कि शायद हुण फतेह हासिल होएगी परंतु उस झंडे की घटना तो बाद जिहड़े कटाक्ष शुरू होए वो सब के सामने है। असी भी उस परेड का हिस्सा बने उत्थे पहुंचे कवर कर रहे थे नहीं जदों 11-12 बजे उस तो बाद खबर सामने आई तो जिहड़ा परेड का सारा माहौल बदल ही गया। हाले तक दीप सिद्धू लखा सड़ाणा बारे जिहड़ी जत्थेबंदी दे स्टेजा ने जां जत्थेबंदी दे लोग ने उन्होंने विरुद्ध बोल रहे हैं लेकिन जिहड़े लोग इस संघर्ष बारे सोचते हैं इस संघर्ष नाल जुड़े हुए हैं उन्होंने आम तौर पर की राय हैगी है वो जानने लिए आप कुछ यूथ साडे नाल उन्हां नाल गल करते हैं कि वह किदां देख रहे हैं इस संघर्ष को ते की बोलना चाहणगे। की नाम है भरा जी तुहाडा? बख्शीश सिंह जी जिहड़ी किसानी संघर्ष है घोल बड़ा लंबा हो गया ये सब चलते हुए 26 जनवरी की परेड तो बड़ी आस थी कि कोई पॉजिटिव वे निकलेगा 26 जनवरी की परेड जी ट्रैक्टर परेड है विश्व की सब तो वड्डी परेड हो जा रही थी वो ही जिहड़ा केसरी झंडा लाल किले लहराया गया उस बाद दीप सिद्धू बारे लोगों ने अपनी अपनी अलग अलग तरीके राय दी जथेबंदियां सीधे तौर पर कह रही साडे नाल दे सीगा उन्हें जिहड़ा माहौल है सारा खराब किया बीजेपी का एजेंट हैगा तुसीं उसनों किदां मन्नदे जी? देखो जिहड़ा पहला हो गया आ उहदे बारे तो मैं बहुता कुछ नहीं कह सकता। मैं तो यह कहना भी मैनू लगता भी जिहड़ी परेड शब्द की गलत आ क्योंकि जिहड़ी ये परेड आ जदों आपां किसी ने बरूहां दे उत्ते हक लैण वास्ते जाने आ पहला तो मैं मूलों ही रद्द करदा भी साडा ये जिहड़ी कॉल ही सीगी ये कितने कितने गलत सी पर उहनूं अक्सैप्ट आपां इस गल लई कीता भी आपां एक परोए रहीए सारे इकट्ठे रहीए चलो जिहड़ी कॉल देती कोई गल नहीं लोकी उत्ते फुल चढ़ाउणगे। तो जिमें जिमें आगुआ के उत्ते सेंटर का दबाव बढ़ता गया तो कुछ आगुआ ने झाल ना झलते हुए अपनी वो जी परेड वाला सीगा उन्होंने फार्मूला उन्होंने चेंज करने की कोशिश की पर संगतां ने वो नहीं चेंज होने दिता। 25 तरीक की रात को लोगों ने स्टेज के उत्ते खड़ के अपने आगुआ सद के उन्होंने गलबात करने की कोशिश की जिदे मैं भी उत्थे मौके पर मौजूद सी। उस तो बाद लम्मी जदोजहद दे जां लोकी शांत होए दीप सिद्धू ने लोगों को बेनती की कि असी अपने जिहड़े आगू ने उन्होंने गलबात करते हैं जब उन्हें अपने आगुओं ने गलबात करने की कोशिश की तो असी रात 3:42 तक ज 3:35 तक असी उन्हां दीआं बरूहां ते रहे हां ते सानू उन्होंने कोई बहुता ज़्यादा रिस्पोंस नहीं दिता हैगा। जिहड़े टोटल लीडर सन जिन्हां विच सानू भरोसे च जिहड़ा लिया सी कि हाँ तुहाडे नाल गलबात की जाऊगी वो डल्लेवाल ने लिया तो चलूनी साहब ने बलदेव सिंह सिरसे हुणां ने
ਤਾਂ ਕੁਛ ਹੋਰ ਆਗੂ ਸਨ। ਜਦੋਂ ਉਹਨਾਂ ਨੇ ਸਾਨੂੰ ਦੁਬਾਰੇ ਸੱਦਿਆ ਤਾਂ ਉੱਥੇ ਕੁਝ ਮਾਹੌਲ ਜਿਹੜਾ ਸੀ ਉਹ ਵਧੀਆ ਨਹੀਂ ਸੀ ਹੈਗਾ, ਇਸ ਕਰਕੇ ਉਹਨਾਂ ਨੇ ਗੱਲਬਾਤ ਤੋਂ ਟਾਲਾ ਵੱਟਿਆ। ਅਤੇ ਅਗਲੇ ਦਿਨ ਦੀ ਜਿਹੜੀ ਘਟਨਾ ਸੀ ਉਹ ਵਾਪਰਨੀ ਉਹੀ ਸੀ, ਕਿਉਂਕਿ ਇਹ ਜਿਹੜਾ ਜਾਲ ਸੀ ਟਰੈਪ ਸੀਗਾ ਇਹ ਸੈਂਟਰ ਗੌਰਮੈਂਟ ਦਾ BJP ਦੀ ਸਰਕਾਰ ਦਾ ਸੀ, ਨਾ ਉਹ 'ਚ ਦੀਪ ਸਿੱਧੂ ਦਾ ਸੀ ਨਾ ਉਹ 'ਚ ਕਿਸਾਨ ਆਗੂਆਂ ਦਾ ਸੀ। ਇੰਨਾ ਵੱਡਾ ਜਿਹੜਾ ਜਨ ਅੰਦੋਲਨ ਸੀਗਾ, ਇੰਨੀ ਵੱਡੀ ਲੋਕ ਲਹਿਰ ਸੀ, ਉਹਨੂੰ ਕਿਸੇ ਨੱਕੇ 'ਚ ਬੰਨ੍ਹ ਕੇ ਲਿਜਾਇਆ ਹੀ ਨਹੀਂ ਸੀ ਜਾ ਸਕਦਾ, ਇਹ ਭੁਲੇਖਾ ਸੀਗਾ। ਉੱਥੇ ਜਿਹੜਾ ਰੂਟ ਸੀ ਉਹ ਇੱਕ ਰਿੰਗ ਰੋਡ ਨੂੰ ਚੜ੍ਹਦਾ, ਦੂਜਾ ਦਿੱਲੀ ਦੀਆਂ ਬਰੂਹਾਂ 'ਤੇ ਜਾਂਦਾ। ਜਿਹੜਾ ਦੂਜਾ ਰੋਡ ਸੀ ਉਹਨੂੰ ਸੌਫਟ ਉਹਨਾਂ ਨੇ ਛੱਡ ਦਿੱਤਾ ਅਤੇ ਜਿਹੜਾ ਰਿੰਗ ਰੋਡ ਸੀ ਉਹਨੂੰ ਕਵਰ ਕਰ ਲਿਆ। ਇਸ ਕਰਕੇ ਉਹ ਜਿਹੜਾ ਉਹਨਾਂ ਨੇ ਆਪਣੇ ਬੰਦਿਆਂ ਦੀ ਬਹੁਤ ਵਿੱਚ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਵੀ ਲਾਲ ਕਿਲੇ 'ਤੇ ਜਾਵਾਂਗੇ, ਤਾਂ ਸੰਗਤ ਜਿਹੜੀ ਸੀ ਉਹਦਾ ਇੱਕ ਵਹਿਣ ਸੀ ਬਹੁਤ ਵੱਡਾ, ਜਿਹਨੂੰ ਕੋਈ ਵੀ ਦੁਨੀਆ ਦਾ ਬੰਦਾ ਉੱਥੇ ਡੱਕ ਨਹੀਂ ਸਕਦਾ, ਕੋਈ ਰੱਬੀ ਰੂਹ ਡੱਕ ਲੈਂਦੀ ਤਾਂ ਗੱਲ ਵੱਖਰੀ, ਪਰ ਇਨਸਾਨੀ ਜਿਹੜੇ ਲੋਕ ਸਨ ਉਹਨਾਂ ਦੇ ਤੋਂ ਬਹੁਤ ਪਰੇ ਦੀ ਗੱਲ ਸੀਗੀ ਉਹ। ਤਾਂ ਉਹਦੇ ਵਿੱਚ ਕਿਸਾਨ ਲੀਡਰ ਵੀ ਲਗਾਤਾਰ ਲਾਲ ਕਿਲੇ ਦੀ ਗੱਲ ਕਰਦੇ ਰਹੇ, 2.5 ਮਹੀਨੇ ਸਾਡੇ ਟਰੈਕਟਰਾਂ ਦੇ ਗੀਤ ਚੱਲਦੇ ਰਹੇ, ਦਿੱਲੀ ਦੀ ਹਿੱਕ 'ਤੇ ਚੜ੍ਹਨਾ ਦਿੱਲੀ ਦਾ, ਇਹਦਾ ਮਤਲਬ ਅਸੀਂ ਸਭ ਫੇਕ ਸਾਂ, ਸਾਡੇ ਗਾਣੇ ਸਾਰੇ ਝੂਠੇ ਸਨ, ਸਾਡੇ ਰਾਈਟਰ ਝੂਠੇ ਸਨ, ਕਿਸਾਨ ਆਗੂ ਝੂਠੇ ਸਨ ਕਿ ਜਿਹੜਾ ਦਿੱਲੀ ਦੀ ਹਿੱਕ, ਦਿੱਲੀ ਦੀ ਹਿੱਕ ਕਿੱਥੇ ਆ, ਕੈਥਲ ਨੂੰ ਆ, ਦਿੱਲੀ ਦੀ ਹਿੱਕ ਪਰੇ ਨੂੰ ਆ ਜਿੱਧਰ ਨੂੰ ਲੋਕ ਚੜ੍ਹੇ ਵੀ ਨੇ। ਲੋਕਾਂ ਨੇ ਦੋਨੋਂ ਚੀਜ਼ਾਂ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਚੈਨਲ ਆ ਉਹ ਹੈਗਾ ਆ ਤੁਹਾਡੀ ਪੱਤਰਕਾਰੀ ਦੇ ਵਿੱਚ ਅਲ ਜਜ਼ੀਰਾ ਨੇ ਕਤਰ ਦੇ ਵਿੱਚ ਉਹਨਾਂ ਨੇ ਉਹਦੀ ਸਟੇਟਮੈਂਟ ਸੀ ਕਿ ਜਿਹੜੀ ਉਸ ਸਟੇਟ ਦੀ ਸਰਕਾਰ ਸੀਗੀ ਸੈਂਟਰ ਗੌਰਮੈਂਟ ਜਿਹੜੀ ਆ ਉਹਦੇ ਅਤੇ ਕਿਸਾਨ ਆਗੂਆਂ ਦੇ ਦੋਨਾਂ ਨੇ ਭਰੋਸੇਯੋਗਤਾ ਜਿਹੜੀ ਆ ਉਹ ਆਪਣੀ ਗਵਾਲੀ ਆ, ਕਿਉਂਕਿ ਨਾ ਤਾਂ ਸੈਂਟਰ ਗੌਰਮੈਂਟ ਨੇ ਕਿਸਾਨਾਂ ਨੂੰ ਸਮਝਿਆ ਅਤੇ ਨਾ ਹੀ ਲੀਡਰਾਂ ਨੇ ਆਪਣੀ ਸੰਗਤ ਦੀ ਭਾਵਨਾ ਨੂੰ ਸਮਝਿਆ। ਇਸ ਕਰਕੇ ਕਿਸਾਨ ਜਿਹੜੇ ਹੁਣ ਉਹ ਫਰਸਟਰੇਟ ਹੋਏ, ਫਰਸਟਰੇਟ ਹੋਣ ਕਰਕੇ ਉਹ ਰੈੱਡ ਪੋਰਟਲ ਨੂੰ ਵਧੇ, ਤਾਂ ਉੱਥੇ ਉਹਨਾਂ ਨੇ ਇੱਕ ਸਿੰਬਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਵੀ ਆਹ ਅਸੀਂ ਤੁਹਾਨੂੰ ਦੱਸਣ ਆਏ ਹਾਂ ਅਸੀਂ ਤੁਹਾਡੀਆਂ ਬਰੂ। ਉਹਦੇ ਵਿੱਚ ਤੁਸੀਂ ਪੂਰੀਆਂ ਵੀਡੀਓ ਦੇ ਵਿੱਚ, ਪੂਰੀ ਪ੍ਰੈਸ ਦੇ ਵਿੱਚ ਜਿਹੜੇ ਦਲੇਰ ਪੱਤਰਕਾਰ ਸੀਗੇ, ਚੰਗੇ ਪੱਤਰਕਾਰ ਸੀ, ਉਹਨਾਂ ਨੇ ਵਿਖਾਉਣ ਦੀ ਵੀ ਕੋਸ਼ਿਸ਼ ਕੀਤੀ ਆ ਕਿ ਉੱਥੇ ਅਜਿਹੀ ਕੋਈ ਘਟਨਾ ਨਹੀਂ ਵਾਪਰੀ ਜਿਹਦੇ ਨਾਲ ਇਸ ਕੰਟਰੀ ਦੇ ਕਿਸੇ ਫਲੈਗ ਦਾ ਕੋਈ ਅਪਮਾਨ ਹੋਇਆ ਹੋਵੇ ਜਾਂ ਕੋਈ ਉੱਥੇ ਭੰਨ ਤੋੜ ਇੱਦਾਂ ਦੀ ਹੋਈ ਜਾਂ ਰਸਤੇ 'ਚ ਕੋਈ ਇੱਦਾਂ ਦੀ ਘਟਨਾ ਹੋਈ। ਅਪਮਾਨ ਤਾਂ ਅਸੀਂ ਵੀ ਕਹਿੰਦੇ ਨਹੀਂ ਮੰਨਿਆ ਜਾ ਸਕਦਾ ਹੈਗਾ, ਕਿਉਂਕਿ ਉਸੇ ਦਿਨ ਜਦੋਂ 26 ਜਨਵਰੀ ਦੀ ਸਰਕਾਰ ਵੱਲੋਂ ਪਰੇਡ ਕੱਢੀ ਜਾ ਰਹੀ ਸੀ ਉਹਦੇ ਵਿੱਚ ਹਰਿਮੰਦਰ ਸਾਹਿਬ ਦਾ ਜਿਹੜਾ ਹੈਗਾ ਉਹ ਉੱਥੋਂ ਉਸ ਪਰੇਡ ਦੇ ਵਿੱਚ ਝਾਕੀ ਕੱਢੀ ਗਈ ਆ, ਜੋ ਸਟੈਚੂ ਬਣਾਇਆ ਸੀ ਉਸਦੇ ਉੱਪਰ ਵੀ ਨਿਸ਼ਾਨ ਸਾਹਿਬ ਲੱਗੇ ਹੋਏ ਸੀਗੇ। ਜੇ ਉਹ ਖੁਦ ਨਿਸ਼ਾਨ ਸਾਹਿਬ ਦੀ ਝਾਂਕੀ ਉੱਥੇ ਕੱਢ ਸਕਦੇ ਨੇ ਜੇ ਲਾਲ ਕਿਲੇ 'ਤੇ ਨਿਸ਼ਾਨ ਸਾਹਿਬ ਲੱਗ ਗਿਆ, ਕੋਈ ਵੱਡੀ ਗੱਲ ਨਹੀਂ ਹੈਗੀ, ਉਹਨੂੰ ਨਹੀਂ ਅਸੀਂ ਨਕਾਰ ਰਹੇ। ਲੇਕਿਨ ਜੋ ਕੁਛ ਹੋਇਆ ਉਹਦੇ ਉੱਪਰ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ, ਸਾਡਾ ਸਵਾਲ ਉਹ ਹੈ ਕਿ ਉਹ ਬਿਆਨਬਾਜ਼ੀ ਕਿੰਨੀ ਕੁ ਜਾਇਜ਼ ਹੈ। ਦੂਸਰੇ ਪਾਸੇ ਕਿਸਾਨਾਂ ਨੇ ਜਿਹੜੀ ਜਥੇਬੰਦੀਆਂ ਨੇ ਉਹਨਾਂ ਨੇ ਇਹ ਕਿਹਾ ਕਿ ਸਾਡੀ ਜਿਹੜੀ ਇਹ ਪਰੇਡ ਹੈ 12 ਵਜੇ ਦਾ ਸਮਾਂ ਸੀਗਾ, ਲੇਕਿਨ 8 ਵਜੇ ਹੀ ਉਹ ਦੀਪ ਸਿੱਧੂ ਹੋਰੀ ਜਾਂ ਹੋਰ ਲੋਕ ਉੱਥੇ ਪਹੁੰਚ ਗਏ, ਇਹਦੇ 'ਚ ਕੀ ਸੱਚਾਈਆਂ ਨੇ? ਮੈਂ ਤੁਹਾਨੂੰ ਦੱਸਦਾ ਜੀ, ਸਿਰੇ ਦੇ ਝੂਠੇ ਨੇ ਜਿਹੜੇ ਵੀ ਬੰਦਿਆਂ ਨੇ ਇਹ ਗੱਲ ਕੀਤੀ ਆ। ਮੈਨੂੰ ਬਿਲਕੁਲ ਕਿਸੇ ਦਾ ਡਰ ਨਹੀਂ, ਮੇਰੇ ਬਾਰੇ ਸ਼ਾਇਦ ਤੁਹਾਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਹੈ, ਗੌਰਮੈਂਟ ਨੂੰ ਵੀ ਪਤਾ ਵੀ ਅਸੀਂ ਕੌਣ ਹਾਂ ਅਤੇ ਕਿਵੇਂ ਗੱਲ ਕਰ ਸਕਦੇ ਹਾਂ। ਜਿਹੜਾ ਇਹ ਮੈਂ ਤੁਹਾਨੂੰ ਜਿਹੜਾ ਡੱਲੇਵਾਲ ਅਤੇ ਚੜੂਨੀ ਉਹਨਾਂ ਨੇ 3 ਦਿਨ ਪਹਿਲਾਂ ਦਿੱਲੀ ਸਟੇਟਮੈਂਟ ਹੈ ਕਿ ਅਸੀਂ ਦਿੱਲੀ ਦੇ ਵਿੱਚ ਜਾਣਾ ਹੈ, ਦਿੱਲੀ ਦੇ ਵਿੱਚ ਜਾਣਾ ਆ, ਅਤੇ ਇਹਨਾਂ ਦੀ ਜਿਹੜੀ ਸਾਰੀ ਵਿਉਂਤਬੰਦੀ ਸੀ ਉਹ ਮੇਰੇ ਕੋਲ ਸਭ ਕੁਝ ਹੈਗਾ ਆ। ਜੇ ਇਸ ਤੋਂ ਬਾਅਦ ਨਾ ਇਲਜ਼ਾਮ ਲਾਉਣ ਹਟੇ ਨੌਜਵਾਨਾਂ 'ਤੇ, ਚਾਹੇ ਉਹ ਲੱਖਾ ਹੈ ਚਾਹੇ ਦੀਪ ਆ ਜਾਂ ਹੋਰ ਨੌਜਵਾਨ ਨੇ, ਜਾਂ ਉਹਨਾਂ ਨੇ ਇਕੱਲੇ ਦੀਪ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਿਹਾ ਜਿਹੜੇ ਵੀ ਬੰਦੇ ਲਾਲ ਕਿਲੇ 'ਚ ਗਏ ਨੇ ਉਹ ਗਦਾਰ ਸਨ, ਉਹ ਸਰਦਾਰ ਨਹੀਂ ਸੀ ਉਹ ਗਦਾਰ ਸਨ। ਰਜਿੰਦਰਦੀਪ ਸਿੰਘ ਵਾਲੇ ਦੇ ਆਪਣੇ ਬਿਆਨ ਨੇ ਸਟੇਜ ਦੇ ਉੱਤੋਂ ਜਿਹੜੇ ਮੀਡੀਆ ਦੇ ਵਿੱਚ ਕਵਰ ਨੇ। ਸੋ ਮੈਂ ਉਹਨੂੰ ਸਪਸ਼ਟ ਤੌਰ 'ਤੇ ਪੁੱਛਣਾ ਚਾਹੁੰਦਾ ਵੀ 2 ਲੱਖ ਬੰਦਾ ਦੀਪ ਲੈ ਗਿਆ ਅਤੇ ਤੁਸੀਂ ਕੀ ਕਰਦੇ ਸੀ ਉੱਥੇ ਫਿਰ 3 ਮਹੀਨੇ ਹੋ ਗਏ ਨੇ? ਸਟੇਜ ਦੀ ਗੱਲ ਕਰਦੇ ਹੋ, ਮੇਰੀ ਖੁਦ ਦੀ ਸਵਰਨ ਸਿੰਘ ਬੰਦੇ ਨਾਲ ਗੱਲ ਹੁੰਦੀ ਹੈ, ਉਹ ਔਨ ਸਪੋਰਟ ਮੈਨੂੰ ਕਹਿ ਰਹੇ ਨੇ ਕਿ ਜਿਹੜੇ ਲੋਕ ਉੱਥੇ ਪਹੁੰਚ ਗਏ ਉਹਨਾਂ ਨੂੰ ਲਾਲ ਕਿਲੇ 'ਚ ਬੈਠ ਕੇ ਪ੍ਰੋਟੈਸਟ ਕਰਨਾ ਚਾਹੀਦਾ ਹੈ। ਸਵਰਨ ਸਿੰਘ ਪੰਧੇਰ, ਚੜੂਨੀ, ਡੱਲੇਵਾਲ ਇਹਨਾਂ ਸਾਰਿਆਂ ਦੀ ਸਟੇਟਮੈਂਟ ਹੈ ਕਿ ਅਸੀਂ ਦਿੱਲੀ ਜਾਣਾ ਆ, ਈਵਨ ਲਾਲ ਕਿਲੇ ਦੀ ਸਟੇਟਮੈਂਟ ਸੀਗੀ, ਠੀਕ ਹੈ ਜੀ। ਫਿਰ ਇਹਨਾਂ ਦੀ ਤਿਆਰੀ ਸੀਗੀ, ਅੰਦਰਲੀਆਂ ਗੱਲਾਂ ਬਹੁਤ ਨੇ ਜੇ, ਅਤੇ ਆਪਾਂ ਕਰਨੀਆਂ ਨਹੀਂ ਚਾਹੁੰਦੇ ਕਿਉਂਕਿ ਅਜੇ ਸੰਘਰਸ਼ ਚੱਲ ਰਿਹਾ, ਖਤਮ ਤਾਂ ਹੋਇਆ ਨਹੀਂ, ਚੱਲ ਰਹੇ ਸੰਘਰਸ਼ ਦੇ ਵਿੱਚ ਥਿਊਰੀਕਲੀ ਕੋਈ ਵੀ ਗੱਲ ਨਹੀਂ ਕਰਨੀ ਚਾਹੀਦੀ। ਫਿਰ ਵੀ ਉਹਨਾਂ ਨੇ, ਗੱਲ ਇਹ ਸੀ ਵੀ ਉਹਨਾਂ ਦਾ ਕੱਦ ਹੀ ਇੰਨਾ ਛੋਟਾ ਸੀ, ਉਹਨਾਂ ਦੇ ਕੱਦ ਤੋਂ ਵੱਡਾ ਬਹੁਤ ਕੁਝ ਹੋ ਗਿਆ, ਇਸ ਕਰਕੇ ਉਹ ਸੰਭਾਲ ਨਹੀਂ ਸਕੇ, ਅਤੇ ਉਹਨਾਂ ਨੇ ਨੌਜਵਾਨਾਂ ਦੇ ਉੱਤੇ ਗੱਲ ਸੁੱਟਣ ਦੀ ਕੋਸ਼ਿਸ਼ ਕਰਕੇ ਆਪ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਆ। ਗੱਲ ਕਰੀ ਜਾਵੇ ਕਿ ਇਸ ਸੰਘਰਸ਼ ਦੇ ਵਿੱਚ ਲੱਖਾ ਸਡਾਣਾ ਅਤੇ ਦੀਪ ਸਿੱਧੂ ਉਹਨਾਂ ਦੀ ਜਿਹੜੀ ਭੂਮਿਕਾ ਹੈ ਲਾਸਟ ਵਿੱਚ 26 ਜਨਵਰੀ ਵਾਲੇ ਦਿਨ ਤੁਹਾਡੇ ਮੁਤਾਬਿਕ ਸਹੀ ਸੀ? ਬਹੁਤ ਪੋਜ਼ਿਟਿਵਲੀ ਸੀਗੀ ਲਾਸਟ ਤੱਕ। 25 ਤਰੀਕ ਨੂੰ ਰਾਤ ਨੂੰ
ਪਹਿਲਾਂ ਲੱਖਾ ਫਿਰ ਦੀਪ ਸਿੱਧੂ ਸਾਰੀ ਸਪੀਚ ਔਨ ਰਿਕਾਰਡ ਚੈਨਲਾਂ ਦੇ ਉੱਤੇ ਪਈ ਆ ਜਿਹੜੀ ਉਹਨਾਂ ਨੇ ਵਾਰ ਵਾਰ ਕਹੀ ਵੀ ਆਪਾਂ ਆਪਣੇ ਆਗੂਆਂ ਦੇ ਕਹੇ 'ਚ ਚੱਲਣਾ ਆਪਾਂ ਆਪਣੇ ਆਗੂਆਂ ਦੇ ਕਹੇ 'ਚ ਚੱਲਣਾ ਪਰ ਇਕੱਲਾ ਇਹ ਸੰਗਤ ਨੇ ਨਹੀਂ ਕਹਿਣਾ ਵੀ ਅਸੀਂ ਆਗੂਆਂ ਦੇ ਕਹੇ ਚੱਲਾਂਗੇ ਆਗੂਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਸੰਗਤ ਨਾਲ ਤਾਲਮੇਲ ਰੱਖਣ ਲੋਕਾਂ ਦੀਆਂ ਭਾਵਨਾ ਦੀ ਤਰਜਮਾਨੀ ਕਰਨ ਜਿਹੜਾ ਇੰਨਾ ਕਰਾਊਡ ਉੱਥੇ ਸੱਦ ਲਿਆ ਆ ਉਹਨਾਂ ਨੂੰ ਰਾਬਤੇ 'ਚ ਰਹਿਣ ਇਹ ਥੋੜ੍ਹਾ ਸੰਯੁਕਤ ਮੋਰਚੇ ਦੀ ਇਕੱਲੀ ਮੀਟਿੰਗ ਕਰ ਲਈ ਅਤੇ ਉਸ ਤੋਂ ਬਾਅਦ ਸਭ ਕੁਛ ਚੁੱਪ ਗੜੋਪ ਅਤੇ ਕਿਸੇ ਨੂੰ ਕੁਛ ਪਤਾ ਹੀ ਨਹੀਂ ਸੀ ਹੈਗਾ ਪਰ 25 ਤਰੀਕ ਦੀ ਰਾਤ ਨੂੰ ਜਦੋਂ ਦੀਪ ਸਿੱਧੂ ਸਟੇਜ ਤੋਂ ਬੋਲਦਾ ਉਦੋਂ ਬਾਅਦ ਰਾਤ ਦੇ 11 ਵਜੇ ਤੋਂ ਬਾਅਦ ਦਾ ਸਮਾਂ ਸੀ ਜਦੋਂ ਉਹਨਾਂ ਦੇ ਨਾਲ ਤੂਤੂ ਮੈਂ ਹੁੰਦੀ ਹੈ ਅਤੇ ਕਾਫੀ ਗਾਲੀ ਗਲੋਚ ਹੁੰਦੀ ਹੈ ਇਸ ਗੱਲ ਨੂੰ ਮੀਡੀਆ 'ਚ ਨਹੀਂ ਆਉਣ ਦਿੱਤਾ ਗਿਆ ਕੋਈ ਗੱਲ ਨਹੀਂ ਲੇਕਿਨ ਜਿਹੜੇ ਲੋਕ ਸਿੰਘੂ ਬਾਰਡਰ 'ਤੇ ਸੀ ਉਹਨਾਂ ਸਭ ਨੂੰ ਪਤਾ ਨਹੀਂ ਕਿਹਦੇ ਨਾਲ ਗਾਲੀ ਗਲੋਚ ਹੋਈ ਦੀਪ ਸਿੱਧੂ ਨਾਲ ਜਿਹੜੇ ਉੱਥੇ ਦੇ ਹੋਰ ਲੋਕ ਸੀ ਉਹਨਾਂ ਦੇ ਨਹੀਂ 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 ਬਿਲਕੁਲ ਝੂਠ ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ ਮੈਂ ਬਿਲਕੁਲ ਉੱਥੇ 8 ਵਜੇ ਤੋਂ ਲੈ ਕੇ ਅਤੇ 3:35 ਤੱਕ ਜਿਹੜੀ ਸਟੇਜ ਅਤੇ ਜਿਹੜੇ ਕਿਸਾਨ ਆਗੂ ਸਨ ਸਾਰਿਆਂ ਦੇ ਤਾਲਮੇਲ 'ਚ ਰਿਹਾ ਜੀ ਬਿਲਕੁਲ ਮੈਂ ਨਾਲ ਸੀਗਾ ਸਾਡੀ ਕਮੇਟੀ ਬਣੀ ਸੀ 5 ਮੈਂਬਰੀ 'ਚ ਤੁਹਾਡੇ ਮੁਤਾਬਕ ਅਫਵਾਹ ਬਣਾਈ ਗਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ 26 ਵਾਲੇ ਦਿਨ ਸੁਖਦੇਵ ਢਾਬੇ ਦੇ ਉੱਤੇ ਕਿਸਾਨ ਯੂਨੀਅਨ ਦੇ ਕੁਝ ਬੰਦੇ ਜਿਹੜੀ ਹੁਣ ਗੱਲ ਬਾਹਰ ਆ ਰਹੀ ਆ ਜਿਹੜਾ ਸੁਰਿੰਦਰ ਸਿੰਘ ਟਾਕ ਨੂੰ ਪੰਜਾਬ ਵਾਲੇ ਨੇ ਸ਼ੋਅ ਵੀ ਕੀਤੀ ਆ ਕਿ ਇਹਨਾਂ ਨੇ ਗਰੁੱਪ ਬਣਾਏ ਸੀ ਦੀਪ ਦੇ ਲੱਖੇ ਦੇ ਗੱਲ ਪੈਣ ਵਾਸਤੇ ਇੱਕ ਹੋਰ ਕੋਈ ਬੰਦਾ ਸੀ ਅਜੇ ਉਹਦੇ ਬਾਰੇ ਅਸੀਂ ਨਹੀਂ ਦੱਸ ਰਹੇ ਤਾਂ ਇਹ ਸੁਖਦੇਵ ਢਾਬੇ ਦੇ ਉੱਤੇ ਜਾ ਕੇ ਦੀਪ ਦੇ ਗੱਲ ਪੈਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਦੀਪ ਇਕੱਲਾ ਆ ਉਸ ਰਾਤ ਤਾਂ ਕੋਈ ਅਜਿਹੀ ਗੱਲ ਹੀ ਨਹੀਂ ਹੋਈ ਅੰਡੇਵਰ ਗੱਡੀ 'ਚ ਮੈਂ ਖੁਦ ਆਪ ਦੀਪ ਨੂੰ ਜਿਹੜਾ ਡਰੋਪ ਕਰਕੇ ਗਿਆ ਛੱਡ ਕੇ ਗਿਆ 3:35 ਤੇ ਅਸੀਂ ਸਾਰੇ ਅਲੱਗ ਅਲੱਗ ਹੋਏ ਔਰ ਸਵੇਰੇ ਦੀਪ ਨੇ ਕਿਹਾ ਵੀ ਆਪਾਂ ਆਗੂਆਂ ਦੀ ਗਵਾਹੀ 'ਚ ਚੱਲਣਾ ਆਪਾਂ ਪਿੱਛੇ ਜਾਵਾਂਗੇ ਸਾਡੇ ਅੱਗੇ ਹੋਣਗੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੋਈ ਪਰ ਦੀਪ ਨੂੰ ਟਾਰਗੇਟ ਇਸ ਕਰਕੇ ਕੀਤਾ ਗਿਆ ਬਾਉਣੀ ਲੀਡਰਸ਼ਿਪ ਜਿਹੜੀ ਸੀ ਉਹ ਨੌਜਵਾਨ ਆਗੂ ਅੱਗੇ ਹੀ ਨਹੀਂ ਆਉਣ ਦੇਣਾ ਚਾਹੁੰਦੀ ਸੀ ਇਹ ਗੱਲ ਸੀ ਪਰ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਜੋ ਹੋ ਗਿਆ ਸੋ ਹੋ ਗਿਆ ਅੱਗੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਸਿਰ ਜੋੜਨਾ ਚਾਹੀਦਾ ਨੌਜਵਾਨਾਂ ਨੂੰ ਵੀ ਅਤੇ ਜਿਹੜੀ ਪਹਿਲੀ ਲੀਡਰਸ਼ਿਪ ਹੈ ਉਹਨਾਂ ਨੂੰ ਵੀ ਜੇ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਨੇ ਸੰਗਤ ਦੇ ਸਾਹਮਣੇ ਆ ਕੇ ਉਹਨਾਂ ਨੂੰ ਵੀ ਆਪਣਾ ਪੱਖ ਰੱਖਣਾ ਚਾਹੀਦਾ ਜੀ ਪੱਖ ਰੱਖਣਾ ਚਾਹੀਦਾ ਇਹ ਸਾਰਾ ਕੁਛ ਠੀਕ ਆ ਤੁਸੀਂ ਜੋ ਕੁਛ ਕਿਹਾ ਸਾਰਾ ਸੁਣਿਆ ਗਿਆ ਤੁਹਾਡੇ ਕੋਲ ਬੋਲੇਗਾ ਸਾਰਾ ਲੋਕਾਂ ਤੱਕ ਵੀ ਜਾਏਗਾ ਜਿਹੜੀ ਤਸਵੀਰ ਦੀਪ ਸਿੱਧੂ ਦੀ ਮੋਟਰਸਾਈਕਲ ਉੱਪਰ ਜਾਣ ਦੀ ਹੈ ਕਿਹਾ ਜਾ ਰਿਹਾ ਕਿ ਦੀਪ ਸਿੱਧੂ ਮੋਟਰਸਾਈਕਲ ਲੈ ਕੇ ਭੱਜਿਆ ਇਹ ਸ਼ਬਦ ਜਿਹੜੇ ਹੈਗੇ ਨੇ ਵਾਰ ਵਾਰ ਸੁਰਖੀਆਂ ਬਣ ਰਹੇ ਨੇ ਸੋਸ਼ਲ ਮੀਡੀਆ ਦੀਆਂ ਜਾਂ ਚੈਨਲਾਂ ਦੀਆਂ ਉਹ ਕਿੰਨੇ ਕੁ ਠੀਕ ਨੇ ਤਸਵੀਰਾਂ ਕੀ ਕਹਿੰਦੀਆਂ ਨੇ ਅੱਛਾ ਮੈਨੂੰ ਤੁਸੀਂ ਇਹ ਮੈਂ ਇੱਕ ਗੱਲ ਦੱਸਦਾ ਤੁਹਾਨੂੰ ਕਿ ਤੁਸੀਂ ਮੀਡੀਆ ਵਾਲੇ ਹੋ ਅਤੇ ਹਜ਼ਾਰਾਂ ਵਾਰੀ ਮਤਲਬ ਜਿੱਥੇ ਕੋਈ ਘਟਨਾ ਘਟਦੀ ਆ ਪੁਲਿਸ ਮੀਡੀਆ ਅਤੇ ਕ੍ਰਾਈਮ ਤਿੰਨੇ ਇੱਕੋ ਥਾਂ 'ਤੇ ਹੁੰਦੇ ਨੇ ਮੀਡੀਆ ਵੀ ਆਪਣੀ ਜਾਨ ਹੂਲ ਕੇ ਉੱਥੇ ਪਹੁੰਚਦਾ ਆ ਕ੍ਰਿਮੀਨਲ ਵੀ ਉੱਥੇ ਹੀ ਪਹੁੰਚਦਾ ਅਤੇ ਪੁਲਿਸ ਵੀ ਉੱਥੇ ਪਹੁੰਚਦੀ ਹੈ ਸੂਰਮੇ ਵੀ ਉੱਥੇ ਹੀ ਹੁੰਦੇ ਨੇ ਅਤੇ ਪੱਤਰਕਾਰ ਵੀ ਉੱਥੇ ਹੀ ਹੁੰਦੇ ਨੇ ਮੰਨ ਲਓ ਇੱਥੇ ਸਾਡੇ 'ਤੇ ਕੋਈ ਡਾਂਗ ਲੈ ਕੇ ਚੜ੍ਹ ਜੇ ਤਾਂ ਜਾਂ ਤਾਂ ਅਸੀਂ ਉਹਨਾਂ ਨੂੰ ਮਾਰਾਂਗੇ ਅਤੇ ਜਾਂ ਉੱਥੋਂ ਭੱਜਾਂਗੇ ਸਿਆਣਾ ਹੁਣ ਉਹ ਉੱਥੇ ਇਹ ਤਾਂ ਹੈ ਨਹੀਂ ਵੀ ਆਪਾਂ ਲੜਨ ਵਾਸਤੇ ਗਏ ਹਾਂ ਜੇ ਕਿਸੇ 'ਚ ਕੋਈ ਭੁਲੇਖਾ ਹੈ ਅਤੇ ਉਹ ਬੰਦੇ ਸਾਨੂੰ ਦੱਸਣ ਅਸੀਂ ਜਿੱਥੇ ਕਹਿਣ ਉੱਥੇ ਆ ਜਾਵਾਂਗੇ ਸੰਘਰਸ਼ ਤੋਂ ਬਾਅਦ ਵੇਖ ਲਾਂਗੇ ਕਿੰਨਾ ਕਿਹਦੇ 'ਚ ਦਾਵਾਂ ਉਹ ਅਗਲੀ ਗੱਲ ਆ ਪਰ ਅਸੀਂ ਉੱਥੇ ਲੜ ਹੱਕ ਤਾਂ ਸੈਂਟਰ ਤੋਂ ਲੈਣ ਗਏ ਹਾਂ ਪਰ ਬੇਵਕੂਫੀ ਵੇਖੋ ਕਿ ਦੀਪ ਦੇ ਗੱਲ ਪੈਣ ਵਾਸਤੇ ਗਏ ਨੇ ਅਤੇ ਉੱਥੋਂ ਉਹ ਇਕੱਲਾ ਸੀ ਦੀਪ ਉਹਨੇ ਉੱਥੇ ਕਿਸੇ ਦਾ ਮੋਟਰਸਾਈਕਲ ਲੈ ਕੇ ਉੱਥੋਂ ਗਿਆ ਇਹ 'ਚ ਕੋਈ ਸ਼ੱਕ ਨਹੀਂ ਹੈਗਾ ਉਹਨੇ ਖੁਦ ਖੁਲਾਸਾ ਕੀਤਾ ਅਸੀਂ ਸਾਨੂੰ ਪਤਾ ਇਸ ਗੱਲ ਦਾ ਇੱਥੇ 4 ਬੰਦੇ ਆ ਕੇ ਬਦਤਮੀਜੀ ਤੁਹਾਡੇ ਨਾਲ ਕਰਨ ਤਾਂ ਤੁਸੀਂ ਵੀ ਭੱਜੋਗੇ ਹੀ ਭੱਜਣ ਦਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਡਰ ਕੇ ਭੱਜ ਗਏ ਤੁਸੀਂ ਇੱਥੇ ਖੜੋਗੇ ਜਿਹੜੇ ਦੰਗਾਕਾਰੀ ਜਾਂ ਇਹ ਜਿਹੇ ਲੋਕ ਆਉਂਦੇ ਨੇ ਉਹ ਤੁਹਾਡੀ ਬੇਇੱਜ਼ਤੀ ਕਰਨ ਆਉਂਦੇ ਨੇ ਸਮਝਦੇ ਗੱਲ ਤਾਂ ਬੇਇੱਜ਼ਤੀ ਕਰਾਉਣ ਨਾਲੋਂ ਪਾਸੇ ਹੋਣਾ ਹੀ ਚੰਗਾ ਹੁੰਦਾ ਨਾਲੇ ਅਸੀਂ ਉੱਥੇ ਲੜਨ ਵਾਸਤੇ ਤਾਂ ਗਏ ਹੀ ਨਹੀਂ ਅਸੀਂ ਖੁਦ ਮੈਂ ਖੁਦ 4 ਵਾਰੀ ਇਹਨਾਂ ਦੇ ਕਿਸਾਨ ਵਾਲੇ ਜਿਹੜੀਆਂ ਨੇ ਅੱਗੇ ਜਿਹੜੇ ਇਹਨਾਂ ਦੇ ਮੁੰਡੇ ਨੇ 4 ਵਾਰੀ ਮੈਂ ਖੁਦ ਉਹਨਾਂ ਤੋਂ ਬੇਇੱਜ਼ਤੀ ਕਰਵਾ ਕੇ ਪਾਸੇ ਹੋਇਆ ਸਾਡੀ ਗੱਡੀ ਦੀ ਤਲਾਸ਼ੀ ਤੱਕ ਇਹਨਾਂ ਨੇ ਕੀਤੀ ਖੜਾ ਕੇ ਮੇਰੀ ਗੱਡੀ 'ਤੇ ਸ਼ੰਭੂ ਮੋਰਚਾ ਲਿਖਿਆ ਸੀ ਇਸ ਗੱਲ ਕਰਕੇ ਮੈਨੂੰ ਉਹਨਾਂ ਨੇ ਟਾਰਗੇਟ ਕੀਤਾ ਇਹ ਜਿਹੀਆਂ ਬੜੀਆਂ ਘਟਨਾਵਾਂ ਹੋਈਆਂ ਨੇ ਇੱਕ ਕੈਮਰੇ 'ਚ ਕੈਦ ਹੋ ਗਈ ਉਹਨੂੰ ਉਹਨਾਂ ਨੇ ਫੜ ਲਿਆ ਲੋਕਾਂ ਨੇ ਪੋਜ਼ੀਟਿਵਲੀ ਸੋਚਣਾ ਚਾਹੀਦਾ ਕਿ ਤੁਹਾਡੇ ਉੱਤੇ ਜੇ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਤੁਹਾਡਾ ਡਿਸੀਜਨ ਉੱਥੇ ਕੀ ਹੋਊਗਾ ਸਿਰਫ ਸ਼ੰਭੂ ਮੋਰਚਾ ਲਿਖਿਆ ਹੋਣਾ ਯਾਨੀ ਕਿ ਤੁਸੀਂ ਦੀਪ ਸਿੱਧੂ ਦੇ ਸਾਥੀ ਹੋ ਬਈ ਇੰਨੀ ਗੱਲ ਹੀ ਨਹੀਂ ਮੈਂ ਤਾਂ ਦੇਖੋ ਮੈਂ ਤਾਂ ਇਸ ਗੱਲ ਨੂੰ ਮੁੱਕਰਦਾ ਹੀ ਨਹੀਂ ਹੈਗਾ ਮੈਂ ਪਰਸਨਲੀ ਵੀ ਨਾਲ ਆਉਂਦੇ ਅਤੇ ਸੰਘਰਸ਼ ਕਰਕੇ ਵੀ ਨਾਲ ਮੈਂ ਇਸ ਗੱਲ ਨੂੰ ਮੁੱਕਰਦਾ ਨਹੀਂ ਜਿਹਨੇ ਜੋ ਕਰਨਾ ਉਹ ਕਰ ਸਕਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਅਸੀਂ ਹੱਕਾਂ ਵਾਲੀ ਗਏ ਹਾਂ ਅਤੇ ਜਿਹੜਾ ਸਾਡੇ ਖਿਲਾਫ ਹੋਊਗਾ ਉਹ ਹੱਕਾਂ ਦੇ ਵੀ ਖਿਲਾਫ ਹੋਏਗਾ ਤੁਹਾਡੇ ਮੁਤਾਬਿਕ ਦੀਪ ਸਿੱਧੂ ਬਿਲਕੁਲ ਰਾਈਟ 100% ਰਾਈਟ ਆ ਜੀ 101% ਰਾਈਟ ਆ ਦੀਪ ਲੱਖਾ ਜਿੰਨੇ ਵੀ ਲੋਕ ਉੱਥੇ ਗਏ ਸਨ ਸਾਰੇ ਰਾਈਟ ਸਨ ਕੋਈ ਗਲਤ ਨਹੀਂ ਹੈਗਾ ਕਿਸੇ ਨੇ ਕੋਈ ਨੁਕਸਾਨ ਨਹੀਂ ਕੀਤਾ ਸਾਡਾ ਉਹ ਕੇਸਰੀ ਝੰਡਾ ਆ ਅਤੇ ਸ਼ਾਂਤੀ ਦਾ ਪ੍ਰਤੀਕ ਹੈ ਉੱਥੇ ਲਹਿਰਾਜ ਤਾਂ ਕੋਈ ਗੱਲ ਨਹੀਂ ਦੂਜੀ ਗੱਲ ਇੱਕ ਹੋਰ ਸੈਂਟਰ ਦੀ ਪ੍ਰੋਪਰਟੀ ਨਹੀਂ ਰਹੀ ਉਹ ਇਹ ਸਾਡੇ ਕੋਲ ਪ੍ਰੂਫ ਹੈਗੇ ਨੇ ਡਾਲਮੀਆਂ ਦੀ ਪ੍ਰੋਪਰਟੀ ਆ ਬਿਲਕੁਲ ਸਹੀ ਗੱਲ ਹੈ ਜੀ ਸੋ ਇਹ ਰਾਏ ਜਿਹੜੀ ਯੂਥ ਦੀ ਹੈਗੀ ਕੁਛ ਹੋਰ ਲੋਕ ਦੇ ਆਪਾਂ ਗੱਲ ਕਰਦੇ ਹਾਂ ਪਰ ਅੱਜ ਕੀ ਨਾਮ ਦਾ
मेरा गगन संधू नाम है। जिहड़ा मुद्दा है उहदे बारे आपां गल कर रहे, तुसीं वी सुणिया हैगा, तुहाडे मुताबिक लखा सडाणा ते दीप सिद्धू ओह 26 जनवरी वाली जिहड़ी भूमिका उहदे विच सही ने। इस तों पहलां तां संघर्ष ਉਹ ਬੋਲਦੇ ਵੀ ਰਹੇ ਨੇ, ਹਾਲਾਂਕਿ ਸਟੇਜ ਦੇ ਉੱਪਰ ਸਮਾਂ ਲੈਣ ਲਈ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਸੀਗਾ। ਬਿਲਕੁਲ ਜੀ, ਅਸੀਂ ਇਹ ਸਹੀ ਮੰਨਦੇ ਹਾਂ ਜਿਵੇਂ ਬਾਬਾ ਬਖਸ਼ੀ ਸਿੰਘ ਜੀ ਉਹਨਾਂ ਨੇ ਇਹਨਾਂ ਨੇ ਕਿਹਾ, 101% ਬਿਲਕੁਲ ਸਹੀ ਮੰਨਦੇ ਹਾਂ ਦੀਪ ਸਿੱਧੂ ਲੱਖਾ ਸਿਧਾਨਾ ਨੂੰ। ਹਾਲਾਂਕਿ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਹੈ ਸਾਡੇ ਗੁਰਦੁਆਰਾ ਸਾਹਿਬ ਵਿੱਚ ਝੂਲਦਾ, ਔਰ ਜਿਹੜਾ ਫਤਿਹ ਦਿਵਸ ਹੈ ਉੱਥੇ ਹਰ ਸਾਲ ਲਾਇਆ ਜਾਂਦਾ, ਔਰ ਜਦੋਂ ਕਰੋਨਾ ਦੇ ਵਿੱਚ ਲੰਗਰ ਚੱਲਦੇ ਸੀਗੇ ਜਿਹੜੇ ਉੱਥੋਂ ਦੇ ਲੋਕ ਜਿਹੜੇ ਅੱਜ ਕਹਿ ਰਹੇ ਨੇ ਵੀ ਇਹ ਗਲਤ ਹੈ, ਕੇਸਰੀ ਨਿਸ਼ਾਨ ਹੈ ਲਾਉਣਾ ਗਲਤ ਹੈ, ਉਹੀ ਉਸ ਨਿਸ਼ਾਨ ਸਾਹਿਬ ਦੇ ਥੱਲੇ ਆ ਕੇ ਪੋਸਟ ਮੈਂ ਫੇਸਬੁੱਕ 'ਤੇ ਵੀ ਪੜ੍ਹੀ ਹੈ ਵੀ ਜਦੋਂ ਕਰੋਨਾ ਕਾਲ ਸੀਗਾ ਜਾਂ ਜਦੋਂ ਆਪਦਾ ਆਉਂਦੀ ਹੈ ਉਸ ਵੇਲੇ ਤੱਕ ਇਸ ਨਿਸ਼ਾਨ ਨੂੰ ਦੇਖ ਕੇ ਲੋਕ ਦੌੜੇ ਹੋਏ ਆਉਂਦੇ ਨੇ, ਅੱਜ ਜੇ ਲੱਗਿਆ ਤਾਂ ਇੱਥੇ ਇਤਰਾਜ਼ ਹੋ ਰਿਹਾ। ਬਿਲਕੁਲ ਉਹੀ ਹੈ, ਜਦੋਂ ਕੋਈ ਮੁਸੀਬਤ ਆਉਂਦੀ ਹੈ, ਕੋਈ ਬਿਪਤਾ ਆਉਂਦੀ ਹੈ, ਤਾਂ ਜਿੱਥੇ ਕੇਸਰੀ ਇਹ ਨਿਸ਼ਾਨ, ਕੇਸਰੀ ਨਿਸ਼ਾਨ ਸਾਹਿਬ ਸਾਡਾ ਜਿਹੜਾ ਇਹਨੂੰ ਦੇਖ ਕੇ ਲੋਕ ਭੱਜੇ ਆਉਂਦੇ ਨੇ ਵੀ ਸਾਨੂੰ ਇੱਥੇ ਜਿਹੜੀ ਸੁਰੱਖਿਆ ਜਿਹੜੀ ਮਹਿਸੂਸ ਹੁੰਦੀ ਹੈ ਉਹਨਾਂ ਨੂੰ, ਅਤੇ ਅੱਜ ਉਹ ਨਿਸ਼ਾਨ ਸਾਹਿਬ ਲੋਕਾਂ ਨੂੰ ਭੈਭੀਤ ਕਿਵੇਂ ਕਰਨ ਲੱਗ ਗਿਆ, ਉਹਦੇ ਤੋਂ ਉਹਨਾਂ ਨੂੰ ਡਰ ਕਿਵੇਂ ਕਿਉਂ ਲੱਗਣ ਲੱਗ ਗਿਆ? ਇਹ ਉਹ ਜਿਹੜੇ ਲੋਕ ਉਸ ਤੋਂ ਉਹਨੂੰ ਇੱਜ਼ਤ ਕਰਦੇ ਨੇ, ਸਨਮਾਨ ਕਰਦੇ ਨੇ, ਉਹ ਨਹੀਂ ਡਰ ਰਹੇ, ਇਹ ਲੋਕ ਉਹ ਡਰ ਰਹੇ ਨੇ ਜਿਹੜੇ ਸਰਕਾਰਾਂ ਦੇ ਗੁੰਡੇ ਨੇ ਜਿਨ੍ਹਾਂ ਨੂੰ ਬਸ ਸਮਝਾਇਆ ਗਿਆ ਵੀ ਹਾਂ ਆਪਾਂ ਇਸ ਭੜਕਾਹਟ ਲੋਕਾਂ ਦੇ ਵਿੱਚ ਪੈਦਾ ਕਰਨੀ ਹੈ, ਇਹਦੀ ਖਿਲਾਫਤ ਕਰਨੀ ਹੈ, ਇਹ ਉਹੀ ਲੋਕ ਕਰਦੇ ਪਏ ਨੇ। ਕੁਛ ਚਾਹੁੰਦਾ ਪਰ ਇਹ ਰਾਏ ਕਦੋਂ ਹੋਈ ਕਿ ਝੰਡਾ ਚੜਾਉਣਾ? ਰਾਏ ਤਾਂ ਇਹ ਸੀਗੀ ਕਿ ਇੱਕ ਟਰੈਕਟਰ ਪਰੇਡ ਕੱਢਣਾ, ਕਿਸਾਨਾਂ ਦਾ ਸਾਫ਼ ਤੌਰ 'ਤੇ ਕਹਿਣਾ ਵੀ ਸਾਡੀ ਰਾਏ ਨਹੀਂ ਸੀਗੀ। ਦੇਖੋ ਜੀ, ਇਹ ਜਿਹੜਾ ਨਿਸ਼ਾਨ ਸਾਹਿਬ ਕਹਿੰਦੇ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਲਾਇਆ ਉਹ ਅਸੀਂ ਵਿਰੋਧ ਦੇ ਵਿੱਚ ਉੱਥੇ ਲਾਇਆ, ਅਸੀਂ ਕੋਈ ਝੰਡੇ ਦਾ ਅਪਮਾਨ ਨਹੀਂ ਕੀਤਾ। ਜਿਹੜਾ ਦੇਸ਼ ਦਾ ਝੰਡਾ ਉਹ ਅੱਜ ਵੀ ਉੱਥੇ ਜਾ ਕੇ ਹੈ ਨਾ ਬਿਲਕੁਲ ਲੱਗਿਆ ਹੋਇਆ, ਅਸੀਂ ਆਪਦਾ ਵਿਰੋਧ ਦਰਜ ਕਰਾਇਆ, ਕਿਸਾਨੀ ਝੰਡਾ ਵੀ ਹੈ ਨਾਲ ਕੇਸਰੀ ਨਿਸ਼ਾਨ ਸਾਹਿਬ ਵੀ ਹੈ, ਉੱਥੇ ਸਿਰਫ ਅਸੀਂ ਆਪਣਾ ਜਿਹੜਾ ਵਿਰੋਧ ਦਰਜ ਕਰਾਇਆ, ਅਸੀਂ ਕੋਈ ਉੱਥੇ ਇਹ ਨਹੀਂ ਵੀ ਹਾਂ ਉੱਥੇ ਆਪਦਾ ਵੀ ਗੜਤਾ ਹੈ ਝੰਡਾ ਤਾਂ ਹੁਣ ਇਹ ਸਾਡਾ ਹੈ ਸਾਰਾ ਕੁਛ ਅਤੇ ਖਾਲਿਸਤਾਨ ਵਾਲੀ ਜਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਉਹ ਅਸੀਂ ਆਪਦਾ ਇੱਕ ਵਿਰੋਧ ਜਿਹੜਾ ਦਰਜ ਕਰਾਉਣ ਦਾ ਸਾਡਾ ਤਰੀਕਾ ਸੀ ਉਹ ਕੀਤਾ। ਤੁਹਾਡੇ ਮੁਤਾਬਿਕ ਤਰਨ ਤਰਨ ਵਾਲੇ ਨੌਜਵਾਨ ਅਤੇ ਲੱਖਾ ਸਿਡਾਣਾ ਦੀਪ ਸਿੱਧੂ ਜਿਹਨਾਂ ਨੇ ਝੰਡਾ ਚੜਾਇਆ ਉਹ ਮੁਤਾਬਿਕ ਯਾਨੀ ਕਿ ਠੀਕ ਹੈ, ਕੋਈ ਗਲਤ ਨਹੀਂ ਕੀਤਾ ਗਿਆ? ਬਿਲਕੁਲ ਸਹੀ ਹੈ, ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਗਲਤ ਨਹੀਂ ਹੋਇਆ ਹੈਗਾ, ਅਸੀਂ ਸਪੋਰਟ 'ਚ ਹਾਂ ਦੀਪ ਸਿੱਧੂ, ਯੁਵਰਾਜ ਸਿੰਘ ਜਿਹੜਾ ਸਾਡਾ ਭਰਾ ਤਰਨ ਤਾਰਨ ਸਾਹਿਬ ਵਾਲਾ ਅਤੇ ਲੱਖਾ ਸਿਧਾਨਾ, ਉਹਨਾਂ ਦੀ ਬਿਲਕੁਲ ਪੂਰੀ ਸਪੋਰਟ 'ਚ ਹਾਂ, ਪੂਰਨ ਤੌਰ 'ਤੇ ਸਪੋਰਟ ਕਰਦੇ ਹਾਂ, ਔਰ ਅੱਗੇ ਵੀ ਅਸੀਂ ਜਿਹੜਾ ਰੋਸ ਮਾਰਚ ਜਿਹੜੇ ਕਰਾਂਗੇ ਵੀ ਇਸ ਦੀਪ ਸਿੱਧੂ ਦੇ ਹੱਕ 'ਚ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹ ਗਲਤ ਨਹੀਂ ਹੋਇਆ, ਤੁਸੀਂ ਥੋੜ੍ਹਾ ਜਿਹਾ ਲੋਕਾਂ ਨੂੰ ਜਿਹੜਾ ਅਵੇਅਰ ਕਰਾਂਗੇ ਵੀ ਇਸ ਜੋ ਵੀ ਹੋਇਆ ਸਹੀ ਹੋਇਆ, ਇਹਨੂੰ ਗਲਤ ਪਾਸੇ ਨਾ ਲੈ ਕੇ ਜਾਓ। 26 ਦੀ ਪਰੇਡ ਦੇ ਵਿੱਚ ਕੁਛ 100 ਦੇ ਕਰੀਬ ਕਿਸਾਨ ਜਿਹੜੇ ਹੈਗੇ ਆ ਉਹ ਵੀ ਗੁੰਮਸ਼ੁਦਾ ਦੱਸੇ ਜਾ ਰਹੇ ਨੇ। ਉੱਥੇ 26 ਜਨਵਰੀ ਨੂੰ ਬਹੁਤ ਜ਼ਿਆਦਾ ਕਿਸਾਨ ਜਿਹੜੇ ਮੁੰਡੇ ਜਿਹੜੇ ਦਿੱਲੀ ਪੁਲਿਸ ਨੇ ਜਿਹੜੇ ਚੱਕ ਕੇ, ਹਾਲਾਂਕਿ ਉਹਨਾਂ ਦਾ ਪਤਾ ਨਹੀਂ ਲੱਗਦਾ ਪਿਆ ਕੁਛ ਨੂੰ ਪੇਸ਼ ਕਰ ਰਹੇ ਨੇ, ਪਰ ਇਹ ਪੁਲਿਸ ਹਾਲੇ ਤੱਕ ਦੱਸ ਨਹੀਂ ਰਹੀ ਵੀ ਕਿੰਨੇ ਨੇ, ਉਹਨਾਂ ਨੂੰ ਕਿੱਥੇ ਰੱਖਿਆ ਹੋਇਆ। ਕੁਛ ਤਿਹਾੜ ਜੇਲ੍ਹ 'ਚ ਨੇ, ਕੁਛ ਦੇ ਜਿਹੜੇ ਆ ਕੋਰਟ 'ਚ ਪੇਸ਼ ਕਰਤੇ ਨੇ, ਪਰ ਬਹੁਤ ਜ਼ਿਆਦਾ ਵੱਡੀ ਸੰਖਿਆ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਭਰਾ ਨੇ ਉਹ ਪੁਲਿਸ ਨੇ ਫੜ ਕੇ ਉਹ ਰੱਖੇ ਹੋਏ ਨੇ, ਨਾ ਉਹਨਾਂ ਨੂੰ ਪੇਸ਼ ਕਰ ਰਹੇ ਨੇ। ਹੁਣ ਇਹ ਨਹੀਂ ਪਤਾ ਉਹਨਾਂ 'ਤੇ ਕਿਹੋ ਜਿਹੇ ਕੀ ਕੀ ਤੁਸੀਂ ਇਹ ਕਰ ਰਹੀ ਹੈ, ਪੁਲਿਸ ਕੀ ਹੋ ਰਿਹਾ, ਉਹ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਪਤਾ ਲੱਗਦਾ ਜਾਏਗਾ। ਜਿਵੇਂ ਜਿਵੇਂ ਸਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਨੇ, ਕੁਝ ਮੰਨ ਲਓ ਵੀ ਸਾਡੀ ਸਿੱਖ ਸੰਸਥਾ ਜਿਹੜੀਆਂ ਸੰਸਥਾਵਾਂ ਨੇ ਉਹ ਇਸ ਦੀ ਪੈਰਵਾਈ ਕਰਦੀਆਂ ਪਈਆਂ ਨੇ, ਪਰ ਆਉਣ ਵਾਲੇ ਸਮੇਂ 'ਚ ਲੱਗ ਜਾਏਗਾ ਪਤਾ। ਪੰਜਾਬ ਸਰਕਾਰ ਨੇ ਵੀ ਹੈਲਪਲਾਈਨ ਨੰਬਰ ਦਿੱਤਾ ਕਿ ਜੇਕਰ ਕੋਈ ਅਜਿਹਾ ਬੰਦਾ ਜਿਹੜਾ ਹੈਗਾ ਸੰਘਰਸ਼ ਨਹੀਂ ਮਿਲ ਰਿਹਾ ਸਾਨੂੰ ਦੱਸਿਆ ਜਾਵੇ, ਅਸੀਂ ਅੱਗੇ ਗੱਲ ਕਰਾਂਗੇ। ਤੁਸੀਂ ਕੁਛ ਕਹਿਣਾ ਚਾਹ ਰਹੇ ਸੀ? ਮੈਂ ਕਹਿਣਾ ਚਾਹੁੰਦਾ ਜਿਵੇਂ ਲੱਖੇ ਸਿਧਾਣੇ ਉੱਤੇ ਐਲੀਗੇਸ਼ਨ ਲਾਇਆ ਜਾਂਦਾ ਕੋਈ ਲਾਲ ਕਿਲੇ 'ਤੇ ਗਿਆ ਉਹਨੇ ਝੰਡਾ ਚਲਾਇਆ, ਅਜਿਹੀ ਗੱਲ ਨਹੀਂ। ਲੱਖਾ ਮੇਰੇ ਖਿਆਲ ਮੈਨੂੰ ਜਿੱਥੇ ਤੱਕ ਪਤਾ ਕਿ ਲੱਖਾ ਸਿਧਾਣਾ ਉੱਥੇ ਨਹੀਂ ਗਿਆ, ਪਰ ਫਿਰ ਵੀ ਇੱਕ ਨੌਜਵਾਨ ਆਗੂ ਆ ਉਹਨੂੰ ਉਹਨਾਂ ਨੂੰ ਟਾਰਗੇਟ ਬਿਨਾਂ ਵਜ੍ਹਾ ਕੀਤਾ ਜਾ ਰਿਹਾ, ਅਤੇ ਹੁਣ ਸਾਡੇ 12 ਨੌਜਵਾਨ ਜਿਹੜੇ ਉਹ ਲੱਭ ਨਹੀਂ ਰਹੇ ਹੈਗੇ, ਜਿਹੜੇ ਕਿਸੇ ਵੀ ਕਿਤੇ ਵੀ ਆਈਡੈਂਟੀਫਾਈ ਹੋ ਨਹੀਂ ਰਹੇ, ਉਹਨਾਂ ਦੀ ਸਾਨੂੰ ਬਹੁਤ ਜ਼ਿਆਦਾ ਚਿੰਤਾ ਆ। ਅਤੇ ਸਾਡੇ ਪੰਜਾਬ ਤੋਂ ਜਿਹੜੇ ਕੁਛ ਵਕੀਲ ਨੇ ਜਸਪਾਲ ਸਿੰਘ ਮੰਝਪੁਰ ਲੁਧਿਆਣੇ ਤੋਂ, ਤਾਂ ਹੋਰ ਵੀ ਜਿਹੜਾ ਪੈਨਲ ਬਣਿਆ ਆ ਉਹਨਾਂ ਦੀ ਪੈਰਵੀ ਜਿਹੜੀ ਉਹ ਕਰ ਰਹੇ ਨੇ, ਤਾਂ ਪਰ ਉਹਨਾਂ ਦੀ ਬਹੁਤ ਡਾਢੀ ਚਿੰਤਾ, ਜਿਹੜੇ 12 ਨੌਜਵਾਨ ਜਿਹੜੇ ਉੱਥੋਂ ਗਾਇਬ ਹੋਏ ਨੇ, ਇਹ ਬੜਾ ਮਤਲਬ ਵਿਸ਼ਾ ਆਇਆ। ਅਸੀਂ ਪੰਜਾਬ ਗੌਰਮੈਂਟ ਨੂੰ ਹੀ ਕਹਿੰਦੇ ਹਾਂ ਕਿ ਇਹਦੇ 'ਚ ਤੁਸੀਂ ਆਪਣੇ ਕਿਸਾਨਾਂ ਦੀ ਹੈਲਪ ਕਰੋ, ਬਾਂਹ ਫੜੋ, ਜ਼ਰੂਰੀ ਫੜਨੀ ਚਾਹੀਦੀ ਆ। ਹੁਣ ਤੱਕ ਜਿਹੜੀ ਸਟੇਟ ਗੌਰਮੈਂਟ ਆ ਸਾਡੇ ਨਾਲ ਆ, ਅਤੇ ਅੱਗੋਂ ਵੀ ਅਸੀਂ ਸੋਚਣਾ ਕਿ ਸਾਡੇ ਨਾਲ ਖੜ ਕੇ ਹੈਲਪਲਾਈਨ ਜਿਹੜੀ ਹੈਗੀ ਜਾਰੀ ਕੀਤੀ ਹੈ। ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਅਤੇ ਕੈਪਟਨ ਸਾਹਿਬ ਨੇ ਪਿੱਛੇ ਵੀ ਕਿਹਾ ਸੀ ਕਿ ਜਿਹੜੀ NIA ਨੇ ਪਰਚੇ ਦਰਜ ਕੀਤੇ ਆ ਅਸੀਂ ਉਹ 'ਚ ਨਹੀਂ ਸ਼ਾਮਿਲ ਹੋਵਾਂਗੇ, ਇਸ ਗੱਲ ਲਈ ਉਹਨਾਂ ਦਾ ਧੰਨਵਾਦ ਆ। ਅਤੇ ਅੱਗੇ ਵੀ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦੀ ਬਾਂਹ ਫੜਨ, ਅਤੇ ਜਿਹੜੀ ਪੰਜਾਬ ਦੇ ਵਿੱਚੋਂ
ਵੱਧ ਤੋਂ ਵੱਧ ਪੰਜਾਬ ਉੱਤੇ ਹਿੱਸਾ ਪਾਓ ਔਰ ਪੰਜਾਬ 'ਚ ਬੰਦੇ ਹੋ ਸੇਫ ਰਹਿਣ ਚੰਗੀ ਤਰ੍ਹਾਂ ਜਿਹੜੀ ਸਟੇਟ ਗੌਰਮੈਂਟ ਆ ਅਜੇ ਤੱਕ ਤਾਂ ਸਾਡੀ ਹੈਲਪ ਕਰ ਰਹੀ ਕੱਲ੍ਹ ਦਾ ਪਤਾ ਨਹੀਂ ਧੰਨਵਾਦ ਜੀ ਇਸ ਗੱਲ ਲਈ ਸੋ ਹੋਰ ਲੋਕਾਂ ਨਾਲ ਗੱਲ ਕਰਦੇ ਕੀ ਕਹਿੰਦੇ ਆ ਤੁਸੀਂ ਕੀ ਕਹਿਣਾ ਚਾਹੋਗੇ ਜੀ ਕਿਉਂਕਿ ਲੋਕਾਂ ਦੀ ਜਿਹੜੀ ਰਾਏ ਆ ਸਾਰੀ ਸੁਣ ਰਹੇ ਹਾਂ ਤੁਹਾਡੇ ਮੁਤਾਬਿਕ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਮੋਢੀ ਨੇ ਉਹ ਸਹੀ ਚੱਲ ਰਹੇ ਨੇ ਜਾਂ ਕਿ ਜਿਹੜੇ ਦੋ ਨੌਜਵਾਨ ਜੋਸ਼ ਭਰਨ ਦੀਆਂ ਗੱਲਾਂ ਕਰਦੇ ਨੇ ਲਾਈਵ ਹੋ ਕੇ ਗੱਲਾਂ ਕਰਦੇ ਨੇ ਸਟੇਜ ਦੇ ਉੱਪਰ ਬੋਲਣ ਲਈ ਵੀ ਸਮਾਂ ਔਖਾ ਮਿਲਦਾ ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ ਇੱਕ ਵਾਰੀ ਲੱਖਾ ਸੜਾਉਣਾ ਦੀ ਵੀਡੀਓ ਵੀ ਆਈ ਸੀਗੀ ਵੀ ਪੌਣਾ ਘੰਟਾ ਹੋ ਗਿਆ ਮੈਨੂੰ ਬੈਠੇ ਨੂੰ ਸਵੇਰ ਦਾ ਕਿਹਾ ਹੋਇਆ ਮੈਨੂੰ ਟਾਈਮ ਨਹੀਂ ਮਿਲਦਾ ਹੈਗਾ ਉਹ ਟਾਈਮ ਔਖਾ ਮਿਲਦਾ ਸੀਗਾ ਹੁਣ ਅੱਜ ਉਹਨਾਂ ਦੇ ਉੱਪਰ ਜੋ ਬਿਆਨਬਾਜ਼ੀ ਹੋ ਰਹੀ ਸਭ ਦੇ ਸਾਹਮਣੇ ਹੈ ਭਾਅ ਜੀ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੱਲ ਠੀਕ ਹੈ ਜੀ ਤੁਸੀਂ ਜਿਹੜੀ ਕਹਿ ਰਹੇ ਹੋ ਇਹ 100% ਸ਼ੋਰ ਆ ਜਿਹੜੇ ਇਲਜ਼ਾਮ ਲੱਗ ਰਹੇ ਨੇ ਸਰਾਸਰ ਗਲਤ ਲੱਗ ਰਹੇ ਨੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਗਲਤ ਲੱਗ ਰਹੇ ਨੇ ਲੱਖਾ ਸਿਧਾਣਾ ਔਰ ਦੀਪ ਸਿੱਧੂ ਬਿਲਕੁਲ ਠੀਕ ਨੇ ਕਿਉਂਕਿ ਜੇ ਅੱਜ ਉਹ ਤੁਰੇ ਨੇ ਉਹ ਅੰਦੋਲਨ ਵਾਸਤੇ ਜੇ ਇਹਨਾਂ ਦੇ ਉੱਪਰ ਇਲਜ਼ਾਮ ਲੱਗੇਗਾ ਉਸ ਤੋਂ ਬਾਅਦ ਕੋਈ ਵੀ ਇਨਸਾਨ ਜਾਂ ਕੋਈ ਨੌਜਵਾਨੀ ਕਦੇ ਵੀ ਅੱਗੇ ਨਹੀਂ ਲੱਗੇਗੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਨੌਜਵਾਨੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਬਿਲਕੁਲ ਜੀ ਜੇਕਰ ਗੱਲ ਕੀਤੀ ਜਾਵੇ ਤਾਂ ਹੋਰ ਵੀ ਰਹਿ ਗਏ ਸਾਡੇ ਨਾਲ ਗੱਲ ਕਰਦੇ ਹਾਂ ਭਾਅ ਜੀ ਤੁਸੀਂ ਆਪਣੇ ਰਾਏ ਦੇ ਸਕਦੇ ਹੋ ਕੀ ਕਹਿਣਾ ਹੈਗਾ ਕੋਈ ਤੁਸੀਂ ਸੋਚਦੇ ਕਿਉਂਕਿ ਤੁਸੀਂ ਸੰਘਰਸ਼ 'ਚ ਪਹਿਲਾਂ ਤਾਂ ਦੱਸੋ ਸੰਘਰਸ਼ 'ਚ ਗਏ ਜਾਂ ਖਬਰਾਂ ਬੜੀਆਂ ਗਿਆ ਜੀ ਗਿਆ ਤੁਸੀਂ ਉੱਥੇ ਗਏ ਸੀਗੇ ਉੱਥੇ ਦਾ ਮਾਹੌਲ ਦੇਖ ਕੇ ਤੁਹਾਨੂੰ ਕੀ ਲੱਗਿਆ ਮਾਹੌਲ ਤਾਂ ਸਾਰੀ ਕਾਇਨਾਤ ਉੱਥੇ ਮਤਲਬ ਕਿ ਪਹੁੰਚੀ ਹੋਈ ਸੀ ਇਹ ਲੱਗਦਾ ਹੀ ਨਹੀਂ ਸੀ ਵੀ ਕੋਈ ਇਹ ਕਿਸ ਸੜਕ ਦੇ ਉੱਤੇ ਆ ਇਹ ਲੱਗਦਾ ਸੀ ਵੀ ਸਾਰਾ ਪੰਜਾਬ ਸਾਰਾ ਹਰਿਆਣਾ ਇੱਥੇ ਪਹੁੰਚਿਆ ਆ ਬਿਲਕੁਲ ਅਸੀਂ ਵੀ ਉੱਥੇ ਰਹਿ ਕੇ ਆਏ ਉੱਥੇ ਦਾ ਮਾਹੌਲ ਦੇਖਿਆ ਅਸੀਂ ਖੁਦ ਟਰੈਕਟਰ ਟੈਲੀਆਂ ਦੇ ਨੀਚੇ ਸੋ ਕੇ ਰਾਤਾਂ ਦੇਖ ਕੇ ਆਏ ਹਾਂ ਵੀ ਕਿਵੇਂ ਦਾ ਹੁੰਦਾ ਸਾਡਾ ਕਵਰੇਜ ਕਰਨਾ ਇੱਕ ਮੰਤਵ ਹੁੰਦਾ ਵੀ ਚਲੋ ਕਰੀਏ ਲੇਕਿਨ ਅਸੀਂ ਵਿੱਚ ਰਹਿ ਕੇ ਵੇਖਿਆ ਵੀ ਠੀਕ ਲੱਗਾ ਵੀ ਸਾਡਾ ਪੰਜਾਬ ਜਿਹੜਾ ਹੈਗਾ ਪੰਜਾਬ ਦੇ ਦਲੇਰ ਲੋਕ ਉੱਥੇ ਹੈਗੇ ਨੇ ਹਰਿਆਣੇ ਦੇ ਦਲੇਰ ਲੋਕ ਉੱਥੇ ਹੈਗੇ ਨੇ ਮਾਹੌਲ ਵਧੀਆ ਸੀਗਾ ਲੱਖਾ ਸਿਧਾਣਾ ਵੀ ਸੰਘਰਸ਼ ਕਰ ਰਿਹਾ ਦੀਪ ਸਿੱਧੂ ਵੀ ਸੰਘਰਸ਼ ਕਰ ਰਿਹਾ ਲੇਕਿਨ 26 ਜਨਵਰੀ ਦੀ ਘਟਨਾ ਤੋਂ ਬਾਅਦ ਉਹਨਾਂ ਦਾ ਵਿਰੋਧ ਹੋ ਰਿਹਾ ਤੁਸੀਂ ਉਹਨੂੰ ਕੀ ਦੇਖਦੇ ਹੋ ਸੱਚ ਸਾਹਮਣੇ ਆ ਜਾਣਾ ਔਰ ਆ ਰਿਹਾ ਤਕਰੀਬਨ ਨੇੜੇ ਲੱਗ ਗਿਆ ਪਤਾ ਲੱਗ ਰਿਹਾ ਵੀ ਗਲਤ ਹੋਇਆ ਜੋ ਕੁਛ ਇਹਦੇ ਬਾਰੇ ਪ੍ਰਚਾਰਿਆ ਜਾ ਰਿਹਾ ਮਤਲਬ ਕਿ ਇਹ ਕੁਛ ਲੋਕਾਂ ਨੂੰ ਵਹਿਮ ਹੁੰਦਾ ਵੀ ਇਹ ਕੋਈ ਅਲੱਗ ਪ੍ਰਾਪਤੀ ਨਾ ਕਰ ਲਵੇ ਉਹ ਪ੍ਰਾਪਤੀ ਦੇ ਡਰ ਤੋਂ ਜਿਹੜੇ ਲੋਕਾਂ ਨੂੰ ਡਰ ਸੀ ਆਪਣੀਆਂ ਉਹਦੀਆਂ ਚੌਧਰਾਂ ਦਾ ਉਹ ਇਲਜ਼ਾਮ ਕਰ ਪ੍ਰਾਪਤੀ ਵਾਲੀ ਗੱਲ ਕੀਤੀ ਹੈ ਕਾਹਦੀ ਪ੍ਰਾਪਤੀ ਕਰਨੀ ਸੀਗੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਤਸਵੀਰ ਹੈ ਐਮ ਪੀ ਉਹਨਾਂ ਦੇ ਨਾਲ ਖੜਦਾ ਹੈਗਾ ਸਨੀ ਦਿਓਲ ਪਰਿਵਾਰ ਪੂਰਾ ਉਹਨਾਂ ਦੇ ਨਾਲ ਹੈਗਾ ਕਈ ਫਿਲਮਾਂ ਉਹਨਾਂ ਨੇ ਕਰ ਚੁੱਕੀਆਂ ਨੇ ਵਿਕਾਲ ਤੋਂ ਕਰ ਚੁੱਕੇ ਨੇ ਕਿਹੜੀ ਪ੍ਰਾਪਤੀ ਹੋਰ ਲੈਣੀ ਲੋਕਾਂ ਦੀ ਸੋਚ ਹੈ ਨਾ ਮਤਲਬ ਲੋਕ ਸੋਚਦੇ ਨੇ ਤਸਵੀਰਾਂ ਤਾਂ ਜੀ ਵੇਖੋ ਫੇਮਸ ਬੰਦੇ ਨਾਲ ਕੋਈ ਵੀ ਖਿਚਵਾ ਲੈਂਦਾ ਦੀਪ ਸਿੱਧੂ ਅੱਜ ਇੱਦਾਂ ਫੇਮਸ ਤਾਂ ਨਹੀਂ ਸੀ ਵੀ ਪ੍ਰਧਾਨ ਮੰਤਰੀ ਨਾਲ ਫੋਟੋ ਖਿਚਾਈਏ ਤਾਂ ਮਤਲਬ ਕਿ ਇਹਦੇ 'ਚ ਕੋਈ ਗੁਨਾਹ ਨਹੀਂ ਹੋ ਗਿਆ ਹੋ ਸਕਦਾ ਕਿਸੇ ਦੀ ਵੀ ਹੋ ਸਕਦੀ ਮੇਰੀ ਵੀ ਹੋ ਸਕਦੀ ਹੈ ਇਹ ਚੀਜ਼ਾਂ ਹੁੰਦੀਆਂ ਕੋਈ ਵੱਡੀ ਗੱਲ ਨਹੀਂ ਹੈਗੀ ਤਸਵੀਰ ਹੋਣ ਨਾਲ ਬੰਦੇ ਨੂੰ ਆਪਾਂ ਉਹਨੂੰ ਉਹਦੇ ਖੇਮੇ 'ਚ ਹੀ ਆਪਾਂ ਭੇਜ ਦਈਏ ਵੀ ਕਿਰਦਾਰ ਸਹੀ ਰਿਹਾ ਕਿਰਦਾਰ ਸਹੀ ਹੈ ਜੋ ਹੁਣ ਤੱਕ ਬੰਦੇ ਦਾ ਰਿਹਾ ਪੜ੍ਹਿਆ ਲਿਖਿਆ ਬੰਦਾ ਕੋਈ ਗਲਤ ਉਹਨੇ ਇਹੋ ਜਿਹੀ ਕੋਈ ਹੁਣ ਤੱਕ ਗੱਲ ਨਹੀਂ ਕੀਤੀ ਹੈਗੀ ਵਾਰੰਟ ਤੋਂ ਵੱਧ ਭੱਜਿਆ ਫਿਰ ਸਾਹਮਣੇ ਆ ਨਹੀਂ ਰਿਹਾ ਹੈਗਾ ਕਾਰਨ ਕੀ ਲੱਗਦਾ ਕਿ ਹਾਲੇ ਵੇਟ ਹੋ ਰਹੀ ਹੈ ਚਲੋ ਇਹ ਤਾਂ ਸਾਡੀ ਉਹਦੇ ਨਾਲ ਉਸ ਤੋਂ ਬਾਅਦ ਕਦੇ ਹਜੇ ਸੰਪਰਕ ਨਹੀਂ ਹੈਗਾ ਇਹ ਦੱਸੂਗਾ ਆਊਗਾ ਹੀ ਆਉਣਾ ਹੀ ਪੈਣਾ ਜੇ ਦੇਖੋ ਜੀ ਜੋ ਕਾਨੂੰਨ ਹੈ ਉਹਦੇ ਅਕੋਰਡਿੰਗ ਚੱਲਣਾ ਹੀ ਪੈਂਦਾ ਯਾਨੀ ਕਿ ਜਥੇਬੰਦੀਆਂ ਦੀ ਜਿਹੜੀ ਰਾਏ ਹੈਗੀ ਉਹਨੂੰ ਬਾਹਰ ਕਰਨ ਦੀ ਉਹ ਗਲਤ ਹੈ ਮੈਂ ਮੰਨਦਾ ਵੀ ਇਹ ਗਲਤ ਹੈ ਨਹੀਂ ਸੀ ਚਾਹੀਦਾ ਬੰਦੇ ਨੇ ਪੂਰਾ ਬਰਾਬਰ ਯੋਗਦਾਨ ਦਿੱਤਾ ਚਾਹੀਦਾ ਸੋ ਇਹ ਰਾਏ ਸੀ ਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਨੌਜਵਾਨਾਂ ਦੀ ਅਸੀਂ ਇਸ ਐਪੀਸੋਡ ਦੇ ਵਿੱਚ ਸਿਰਫ ਜਿਹੜੇ ਨੌਜਵਾਨ ਲੋਕ ਨੇ ਉਹਨਾਂ ਨਾਲ ਗੱਲ ਕੀਤੀ ਇਸੇ ਕਰਕੇ ਕਿਉਂਕਿ ਜਿਨ੍ਹਾਂ ਦੇ ਉੱਪਰ ਇਲਜ਼ਾਮਾਤ ਲੱਗ ਰਹੇ ਨੇ ਉਹ ਵੀ ਸਾਰੇ ਨੌਜਵਾਨ ਨੇ ਚਾਹੇ ਉਹਦੇ ਵਿੱਚ ਅਸੀਂ ਲੱਖਾ ਸਿਧਾਣਾ ਦੀ ਗੱਲ ਕਰੀਏ ਜਾਂ ਦੀਪ ਸਿੱਧੂ ਦੀ ਗੱਲ ਕਰੀਏ ਇਹ ਸਾਰੇ ਉਹ ਲੋਕ ਸਨ ਜਿਹੜੇ ਸੰਘਰਸ਼ ਦੇ ਵਿੱਚ ਗਰਮ ਜੋਸ਼ੀ ਲੈ ਕੇ ਆਏ ਲੋਕਾਂ ਨੂੰ ਲਾਈਵ ਹੋ ਕੇ ਦੱਸਿਆ ਪ੍ਰਚਾਰ ਕੀਤਾ ਸੰਘਰਸ਼ ਨੂੰ ਤੇਜ਼ ਲੈ ਕੇ ਗਏ ਸ਼ੰਭੂ ਬੋਰਡਰ ਦੇ ਉੱਪਰ ਮੋਰਚਾ ਲਗਾਇਆ ਉਹ ਸਾਰਾ ਕੁਛ ਸਿਰੇ ਤੋਂ ਲੈ ਕੇ ਸਿਰੇ ਤੱਕ 26 ਜਨਵਰੀ ਤੱਕ ਬਾ ਕਮਾਲ ਚੱਲਦਾ ਰਿਹਾ ਜਿਹਨੂੰ ਲੋਕ ਪਹਿਲਾਂ ਆਪਣੇ ਆਪ ਤੌਰ 'ਤੇ ਠੀਕ ਵੀ ਕਹਿੰਦੇ ਰਹੇ ਲੇਕਿਨ 26 ਜਨਵਰੀ ਦੀ ਘਟਨਾ ਤੋਂ ਬਾਅਦ ਦੀਪ ਸਿੱਧੂ ਦਾ ਵਿਰੋਧ ਸਾਫ ਤੌਰ 'ਤੇ ਹੋਏ ਲੱਖਾ ਸਿਧਾਣਾ ਨੂੰ ਵੀ ਉਗਲਣ ਲੱਗੇ ਉੱਥੇ ਅਸੀਂ ਇਹਨਾਂ ਦੇ ਖਿਲਾਫ਼ ਨਾਰੇਬਾਜ਼ੀ ਹੁੰਦੀ ਵੀ ਵੇਖੀ ਸਿੰਘੂ ਬੋਰਡਰ ਦੇ ਉੱਪਰ ਲੇਕਿਨ ਅੱਜ ਜਿਹੜਾ ਇੱਥੇ ਨੌਜਵਾਨ ਹੈ ਉਹਦਾ ਸਾਫ਼ ਤੌਰ 'ਤੇ ਇਹੀ ਕਹਿਣਾ ਕਿ ਨਹੀਂ ਦੀਪ ਸਿੱਧੂ ਠੀਕ ਹੈ ਅਤੇ ਲੱਖਾ ਸਿਧਾਣਾ ਠੀਕ ਹੈ ਤੁਹਾਨੂੰ ਇਹਨਾਂ ਦੇ ਕਿਹਾ ਹੋਏ ਗੱਲਾਂ ਕਿੰਨੀਆਂ ਕੁ ਸਹੀ ਲੱਗਦੀਆਂ ਨੇ ਤੁਸੀਂ ਆਪਣੀ ਰਾਏ ਨੀਚੇ ਕਮੈਂਟ ਬਾਕਸ 'ਚ ਦੇ ਸਕਦੇ ਹੋ ਤੁਹਾਡੀ ਕੀ ਰਾਏ ਹੈਗੀ ਤੁਸੀਂ ਵੀ ਦੱਸ ਸਕਦੇ ਹੈਗੇ ਹੋ ਅਤੇ ਸਕਾਈ ਨਿਊਜ਼ ਉੱਪਰ ਅਸੀਂ ਇਸੇ ਤਰ੍ਹਾਂ ਸੱਚਾਈ ਸਾਹਮਣੇ ਲੈ ਕੇ ਆਉਂਦੇ ਰਹਾਂਗੇ ਮੈਨੂੰ ਕਿਰਨ ਵਸਿਸ਼ਟ ਦੇ ਕੈਮਰਾਮੈਨ ਹਰਪਾਲ ਨੂੰ ਦਿਓ ਇਜਾਜ਼ਤ ਧੰਨਵਾਦ ਜੀ ਖਬਰ ਦੀ ਤਾਜ਼ਾ ਅਪਡੇਟ ਦੇ ਲਈ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ ਫੇਸਬੁੱਕ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ